हाँ जी, चैप्टर नंबर 12 अब्दुल समद खान, जकरिया खान ते मीर मन्नू, उन्होंने सिखा नाल संबंध। ये विचों जिन्ने भी ऑब्जेक्टिव टाइप क्वेश्चन आंसर बनते हैं आप सारे डिस्कस करांगे। हाँ जी, फर्स्ट है वो श्री हरिमंदर साहब के मुख्य ग्रंथी सन, तो उन्होंने बंद बंद कट के शहीद किया गया तो भाई मनी सिंह जी, ये आंसर होगा भाई मनी सिंह जी की शहीदी 1738 ईस्वी होंगी है जकरिया खान के समय। 5,000 जिहड़े कि रुपए जिहड़े कि जकरिया खान मंगदा, तो जो जी भाई मनी सिंह नहीं देंदे फिर उन्होंने जिहड़े कि शहीद किया जाता। हाँ जी, अगे है मैचिंग, मैचिंग दे विच ईस्वी अपने मैच करनी है तो पहला घल्लूघारा 1746 ईस्वी के होंगे, लखपत राय तो जाइया खां, इन दोनों की सेना जिहड़े कि सिखा अचानक कानूवान मले गुरदासपुर के नेड़े घेर लैंदी है, गुरदासपुर कानूवान के नेड़े आ मई 1746 ईस्वी के। बुढ़ा दल ते तरुणा दल 1734 ईस्वी नवाब कपूर सिंह बनाउंदा, भाई तारू सिंह जी की शहीदी 1745 ईस्वी के होंगी है, तो भाई मनी सिंह जी की शहीदी 1738 ईस्वी के। सो ये किहड़ा मैच कर रहे अपने वो देखना, तो ये जिहड़े कि मैच कर रहे हैं तो सस्सा फोर्थ मैच है। अगे हैगा अगला क्वेश्चन, ध्यान पढ़ के इन्होंने आंसर चुनने अपने, भाई तारू सिंह जी ने लाहौर के शहीद किया गया, भाई सुखा सिंह ते भाई महताब सिंह मस्से रिंगड़ का सिर वढ़िया सी इन्हां ने, तो भाई सवेग सिंह दे भाई इशावा सिंह नूं चरखड़ियां ते चढ़ के शहीद किया गया, भाई मणि सिंह नूं बंद बंद कट के शहीद किया गया। तो इन्हां चारां दे विचों किहड़े सही ने, ते सारी सही ने, भाई तारू सिंह जी नूं लाहौर दे विच शहीद किया जांदा। तो अगे हैगा जिहड़े कि 1745 ईस्वी दे विच लाहौर च, तो ये भी सही आ, भाई सुखा सिंह ते भाई महताब सिंह ने मस्से रंगड़ का सिर वड्डिया सी, ते ये भी सही है, ये भी सही है, सारे सही ने। नैक्सट हैगा अब्दुल समद खान लाहौर का सूबेदार किसे नियुक्त किया, तो अब्दुल समद खान लाहौर का सूबेदार जिहड़े कि नियुक्त किया सी फरूकसियर ने। तो इन्हां दे विचों जिहड़ा अब्दुल समद खान सी इहदा टाइम पीरियड सारे ने याद रखना, तो सब तो पहला जिहड़े कि अब्दुल समद खान जिहदां दा जिहड़े कि इह अब्दुल समद खान दा 1713 तो लैके 1726 ईस्वी तक का समा, तो 26 तो लैके 1726 तो लैके 1745 ईस्वी तक जकरिया खां तो जाइया खां, 1746 तो लैके 47 तक जाइया खां, तो मीर मन्नू 48 तो लैके 53 तक। हाँ जी, अगे है बुढ़ा दल तो तरुणा दल का गठन कदों है, 1734 ईस्वी नवाब कपूर सिंह ने बुढ़ा दल तो तरुणा दल का गठन करते हैं। अगे है नादर शाह कितों का सी, तो नादर शाह ईरान का सी, ईरान का, तो नादर शाह कदों हमला करता, 1739 दे विच, ते जदों ये भारत दे विच लुट मार करके ईरान वापस जा रहे सी, तां इहदा जिहड़े कि इहनूं सिखां ने इहदा सारा माल आ जिहड़े कि लुट लिया सी। नैक्सट है, हाँ जी, मीर मन्नू पंजाब का सूबेदार कदों बनता, तो मीर मन्नू पंजाब का सूबेदार 1700 मीर मन्नू पंजाब का सूबेदार कदों बनता, तो 1748 ईस्वी के बनता, 1748 तो लैके 1752 तक, तो 1752 तो लैके 53 तक अफगाना दे अधीन सूबेदार बनता मीर मन्नू, अफगाना दे अधीन। मुगलानी बेगम कौन सी, मीर मन्नू की विधवा। तो अगे ऑब्जेक्टिव टाइप अब्दुल समद खान लाहौर का सूबेदार 1713 ईस्वी के बनता, तो तत्काल संबंध एक मतभेद किसने खत्म किए, भाई मणि सिंह ने, जकरिया खान लाहौर का सूबेदार से, जकरिया खान लाहौर का सूबेदार कदों बनता, तो पंजाब का सूबेदार कदों बनता 1726 ईस्वी, जहाँ पा के क्वेश्चन ने बुढ़ा दल तरुणा दल 1734, भाई मणि सिंह शहीद किया गया 1738 ईस्वी, किसने शहीद कराया, जकरिया खान ने, नादर शाह कौन सी, ईरान का, तो मस्सा रंगड़ कौन सी, अमृतसर जिले के मंडियाला पिंड का चौधरी, जाइया खां 1746 ईस्वी के सूबेदार बनता, तो राज की तलवार का खिताब आ जिहड़े किनूं मिलिया वा हुंदा, इह मिलिया वा हुंदा अब्दुल समद खान फरूकसियर तो, छोटा घल्लूघारा कानूवान गुरदासपुर के नेड़े, मीर मन्नू लाहौर का सूबेदार 1748, मीर मन्नू विधवा अगर रिपीट हो रहे हैं क्वेश्चन ये, तो अब्दुल सकाम भी रिपीट आ, फिलिंग द ब्लैंक्स, मीर मन्नू की मौत कदों 1753 च, तो सही गल तो अब्दुल समद खान राजी तलवार कहा जाता सी, तो ठीक है, जकरिया का 1720 ईस्वी के लाहौर का सूबेदार बनता, तो यह गलत है, बुढ़ा दल तरुणा दल 1734 ईस्वी स्थापित किए गए, तो ठीक है, जकरिया खान का पुत्र का नाम जाइया खान सी, तो यह भी ठीक है, तो अगे पहला घल्लूघारा जो छोटा घल्लू 1746 वापा दे भी ठीक है, इस सारे रिपीटड ही आए हुए हैं जो पहला प्रीवियस आए हुए हैं।
हाँ जी, अगर दल खालसा वाला वो सिखा एक महान नेता से, उसने दल खालसा की स्थापना की थी। तो कि बारे गल कर रहे हैं आप, नवाब कपूर सिंह ने दल खालसा स्थापना की 29 मार्च 1748 ईस्वी के। स्थापना कदों होंगी है तो 29 मार्च 1748 ईस्वी के। नवाब कपूर सिंह ने दल खालसा स्थापना कितने की थी? अमृतसर के विसाखी के त्यौहार से। दल खालसा दे कि सुल्तान उल कौम की उपाधि मिली हुई थी जस्सा सिंह आलोवाली सुल्तान उल कौम की उपाधि मिली हुई थी। तो दल खालसा का प्रधान सेनापति से जस्सा सिंह आलोवाली। अगे रिपीटड ने 29 मार्च अपन हो कर लिया डिस्कस। तो हाँ जी, दल खालसा तो भाव है, दल खालसा तो भाव कि सिखा का सैनिक संगठन, दल खालसा प्रधान सेनापति जस्सा सिंह आलोवाली। दल खालसा का पहला मुख्य जथेदार वो भी जस्सा सिंह आलोवाली। तो सरबत खालसा तो भाव समुची सिख संगत, सरबत खालसा की है समुची सिख संगत। तो जदों पूछा जाए दल खालसा है सिखा का सैनिक संगठन, अगे हैगा दल खालसा युद्ध विधि कही सी? तो छापा मार या गुरीला युद्ध प्रणाली। तो दल खालसा की स्थापना ये भी रिपीट ने हुण सारे। नैक्सट चैप्टर है मुगलकालीन मुस्लिम समाज की महत्वपूर्ण विशेषता नहीं सी। हाँ जी, मुगलकालीन मुस्लिम समाज की महत्वपूर्ण विशेषता नहीं सी दसन। तो पहली हो आजूगी मुस्लिम समाज चार श्रेणी में लिख रखी, चार श्रेणी नहीं सी मुसलमानों ने, 3 श्रेणी सी, उच्च श्रेणी मध्य श्रेणी नीवी श्रेणी। तो जिहड़ा सी हिंदू समाज वो चार जातों में वंडिया हुआ सी, ब्राह्मण क्षत्रिय वैश्य शूद्र। तो नैक्सट है मुगलकालीन पंजाब के लोगों का मनोरंजन का मुख्य साधन की सी? तो ये सारे आ जाएंगे। अगर मुगल काल के पंजाब उचेरी सिक्ख्या का प्रसिद्ध केंद्र कहड़ा सी? तो उपरोक्त सारे, लाहौर, मुल्तान, सरहंद। तो जपती प्रणाली पंजाब कदों लागू की गई? तो 1581 ईस्वी के अकबर ने की सी, 1581 ईस्वी के। तो जपती प्रणाली टोडर मल का बंदोबस्त भी कहा जाता है। तो अगे हैगा मुगल काल में सब तो वध प्रचलित दाम का नाँ की सी? किस सिक्का किहड़ा सिक्का सब तो वध प्रचलित सी? दाम किहड़े सिक्के का नाँ सी? तां दाम जिहड़े कि सिक्के का नाँ सी उसी ये दाम सिक्का सी उसी तांबे का, दाम तांबे का सी। ते चांदी के सिक्के नूं कहिंदे सी, चांदी के सिक्के नूं कहिंदे सी रुपया। ते दाम तांबे का सी। मुगल काल दे विच इह दो प्रसिद्ध सिक्के सी, दाम ते रुपया। नैक्सट हाँ जी, मुगलकालीन सब मुस्लिम समाज 3 श्रेणियाँ, उच्च श्रेणी, मध्य श्रेणी नीवी श्रेणी, उच्च मध्य। इस तरह की हालत बहुत तरसयोग सी। मुगल काल के पंजाब सिक्ख्या के प्रसिद्ध केंद्र लाहौर, तो सब तो दस्तकारी वाला सब तो वड्डा केंद्र कहड़े से? उद्योगों वाला, तो सी लाहौर। तो लोगों की आर्थिक हालत बहुत चंगी सी, मुख्य धंधा की सी? खेतीबाड़ी। तो अगे हैगा मुस्लिम समाज 3 श्रेणियों, लोगों का मुख्य धर्म कहड़ा सी? हिंदू सी। मुगलों में सब तो प्रसिद्ध उद्योग कितने से? सूती कपड़ा उद्योग से, सब तो प्रसिद्ध उद्योग सूती कपड़ा उद्योग से। तो अगे हैगे ने सही गलत, मुगल काल में पंजाब मुस्लिम समाज 2 श्रेणियों में वंडिया हुआ, गलत है, ज़्यादातर हिंदू शाकाहारी सी, तो ठीक है। तो मुगल सिक्ख्या का मुख्य केंद्र प्रसिद्ध लाहौर से, यह भी ठीक है। चमड़ा उद्योग पंजाब का सब तो प्रसिद्ध सी, यह गलत है, क्योंकि अपने हुणी किया किहड़ा उद्योग सब तो प्रसिद्ध सी? कपड़ा उद्योग। दाम तांबे की धान का बने हुंदे सी, भी ठीक है, रुपया चांदी का। हाँ जी, अगे अहमद शाह अब्दाली के हमले के इंटे छोटे क्वेश्चन ने अहमद शाह अब्दाली के। हाँ जी, इन्हों का सही जुट, हाँ जी, अहमद शाह अब्दाली का किहड़ा जुट सही है? तो किहड़ा जुट सही है दसना? तो इन्हां दे विचों किहड़ा जुट सही है अपने ये देखना। तो ये हैगा जिहड़े कि पानीपत की तीसरी लड़ाई 1761 ईस्वी के। अहमद शाह अब्दाली अफगानिस्तान का सी, जिहड़ा कि भारत से 8 हमले करते ने अहमद शाह अब्दाली ने। तो अहमद शाह अब्दाली का बेटा सी तैमूर शाह, तैमूर शाह का बेटा सी अगे शाहजहान। तो पानीपत की लड़ाई 1761 ईस्वी होंगी है। तो इन्हें 8 हमले किए ने जिहड़े, तो ये 8 हमले किहड़े किहड़े समय के दौरान किए ने? तो पूरे 20 साल 1747 तो लैके 1767 ईस्वी तक, पूरे 20 साल 8 हमले करता। तो हाँ जी, अगे मैचिंग करनी है फिर अपने इन्हें देखना कि मैच हो रहा है, किहड़ा सूटेबल है। पानीपत की तीसरी लड़ाई 1761 ईस्वी, वड्डा घल्लूकारा 1762 ईस्वी के, बाबा दीप सिंह जी की शहीदी जिहड़े कि 11 नवंबर 1757 के, दल खालसा की स्थापना 1748 के।
ਹਾਂਜੀ ਅੱਗੇ ਅਹਿਮਦ ਸ਼ਬਦ ਅਲੀ ਕੌਣ ਸੀ? ਤਾਂ ਇਹ ਅਫਗਾਨਿਸਤਾਨ ਦਾ ਸ਼ਾਸਕ ਸੀ। ਤਾਂ ਕਿੰਨੇ ਹਮਲੇ ਕਰਤਾ? 8 ਅਤੇ ਬਾਬਰ 5। ਹਾਂਜੀ ਅਹਿਮਦ ਸ਼ਬਦ ਅਲੀ ਕੌਣ ਸੀ? ਅਫਗਾਨਿਸਤਾਨ ਦਾ ਸ਼ਾਸਕ ਸੀ। ਕਿੱਥੋਂ ਦਾ ਸੀ? ਅਫਗਾਨਿਸਤਾਨ ਦਾ 8 ਹਮਲੇ ਕੀਤਾ ਪਾਣੀਪਤ ਦੀ ਤੀਜੀ ਲੜਾਈ 14 ਜਨਵਰੀ 1761 ਇਸ ਵਿੱਚ ਮਰਾਠਿਆਂ ਅਤੇ ਅਹਿਮਦ ਸ਼ਬਦ ਅਲੀ ਵਿਚਕਾਰ ਮਰਾਠੇ ਹਾਰਦੇ ਨੇ, ਅਹਿਮਦ ਸ਼ਬਦ ਅਲੀ ਜਿੱਤ ਜਾਂਦਾ। ਦੂਜਾ ਵੱਡਾ ਘੱਲੂਕਾਰਾ ਜਾਂ ਦੂਜਾ ਘੱਲੂਕਾਰਾ 5 ਫਰਵਰੀ 5 ਫਰਵਰੀ 1762 ਈਸਵੀ ਨੂੰ ਕੂਪ ਨਾਮੀ ਸਥਾਨ ਮਲੇਰਕੋਟਲੇ ਨੇੜੇ ਹੁੰਦਾ ਅਤੇ ਇਹਦੇ ਵਿੱਚ ਲਗਭਗ 25 ਤੋਂ ਲੈ ਕੇ 30 ਹਜ਼ਾਰ ਸਿੱਖ ਸ਼ਹੀਦ ਹੋ ਜਾਂਦੇ ਨੇ ਅਤੇ ਪਹਿਲੇ ਘੱਲੂਕਾਰੇ ਦੇ ਵਿੱਚ 7 ਹਜ਼ਾਰ ਸਿੱਖ ਸ਼ਹੀਦ ਹੋ ਜਾਂਦੇ ਨੇ, ਲਗਭਗ 3 ਹਜ਼ਾਰ ਨੂੰ ਗ੍ਰਿਫਤਾਰ ਕਰਕੇ ਫਿਰ ਸ਼ਹੀਦ ਕੀਤਾ ਜਾਂਦਾ। ਹਾਂਜੀ ਅੱਗੇ ਹੈ ਨਾਦਰ ਸ਼ਾਹ ਦੀ ਹੱਤਿਆ ਤੋਂ ਬਾਅਦ ਅਫਗਾਨਿਸਤਾਨ ਦਾ ਬਾਦਸ਼ਾਹ ਕੌਣ ਬਣਦਾ? ਤਾਂ ਕੌਣ ਬਣਦਾ ਇਹ ਇਹਦੇ ਵਿੱਚ ਵੀ ਆਨਸਰ ਆਜੂਗਾ ਅਹਿਮਦ ਸ਼ਾਹ ਅਬਦਾਲੀ। ਅਹਿਮਦ ਸ਼ਾਹ ਅਬਦਾਲੀ ਬਣਦਾ। ਅਤੇ ਅਹਿਮਦ ਸ਼ਾਹ ਅਬਦਾਲੀ ਨੇ ਕਿੰਨੇ ਹਮਲੇ ਕੀਤੇ? 8 ਅਤੇ ਬਾਬਾ ਦੀਪ ਸਿੰਘ ਜੀ ਨੂੰ ਜੀ ਨੇ ਡੈਸ਼ ਨੂੰ ਸ਼ਹੀਦੀ ਪ੍ਰਾਪਤ ਕੀਤੀ ਤਾਂ 1757 ਨਵੰਬਰ 1757 11 ਨਵੰਬਰ 1757। ਅੱਗੇ ਹੈ ਪਾਣੀਪਤ ਦੀ ਤੀਸਰੀ ਲੜਾਈ ਡੈਸ਼ ਵਿੱਚ ਹੁੰਦੀ ਹੈ ਤਾਂ 14 ਜਨਵਰੀ 1761 ਈਸਵੀ ਦੇ ਵਿੱਚ। ਅਤੇ ਸਹੀ ਗਲਤਾਂ ਦੇ ਵਿੱਚ ਵੱਡਾ ਘੱਲੂਕਾਰਾ 1762 ਦੇ ਵਿੱਚ ਹੁੰਦਾ ਕੂਪਨਾਮੀ ਸਥਾਨ 'ਤੇ। ਅਹਿਮਦ ਸ਼ਾਹ ਅਬਦਾਲੀ ਕਿੱਥੋਂ ਦਾ? ਅਹਿਮਦ ਸ਼ਾਹ ਅਬਦਾਲੀ ਅਫਗਾਨਿਸਤਾਨ ਦਾ ਸ਼ਾਸਕ ਸੀ, ਠੀਕ ਹੈ। ਤੈਮੂਰ ਸ਼ਾਹ ਬਾਬਰ ਦਾ ਪੁੱਤਰ ਸੀ ਤਾਂ ਗਲਤ ਹੈ, ਕਿਉਂਕਿ ਤੈਮੂਰ ਸ਼ਾਹ ਕਿਹਦਾ ਸੀ? ਅਹਿਮਦ ਸ਼ਾਹ ਅਬਦਾਲੀ ਦਾ ਪੁੱਤਰ ਸੀ। ਅਤੇ ਬਾਬਾ ਦੀਪ ਸਿੰਘ 1757 ਈਸਵੀ ਨੂੰ ਸ਼ਹੀਦੀ ਪ੍ਰਾਪਤ ਕਰਦੇ ਨੇ ਤਾਂ ਠੀਕ ਹੈ। ਵੱਡਾ ਘੱਲੂਕਾਰ ਕਾਨੂੰਵਾਨ ਦੇ ਸਥਾਨ 'ਤੇ ਹੋਏ ਤਾਂ ਗਲਤ ਹੈ, ਕਿਉਂਕਿ ਕੂਪਨਾਮੀ ਸਥਾਨ 'ਤੇ ਹੋਇਆ, ਕਾਨੂੰਵਾਨ 'ਤੇ ਪਹਿਲਾਂ ਹੁੰਦਾ। ਅਹਿਮਦ ਸ਼ਾਹ ਅਬਦਾਲੀ ਦੀ ਮੌਤ ਤੋਂ ਬਾਅਦ ਨਾਦਰ ਸ਼ਾਹ ਅਬਦਾਲੀ ਅਫਗਾਨਿਸਤਾਨ ਦਾ ਸ਼ਾਸਕ ਬਣਿਆ। ਅਹਿਮਦ ਸ਼ਾਹ ਅਬਦਾਲੀ ਦੀ ਮੌਤ ਤੋਂ ਬਾਅਦ, ਇਹ ਗਲਤ ਲਿਖਤਾ, ਕਿਉਂਕਿ ਨਾਦਰ ਸ਼ਾਹ ਦੀ ਮੌਤ ਤੋਂ ਬਾਅਦ ਅਫਗਾਨਿਸਤਾਨ ਦਾ ਸ਼ਾਸਕ ਅਹਿਮਦ ਸ਼ਾਹ ਅਬਦਾਲੀ ਬਣਿਆ ਸੀ। ਹਾਂਜੀ ਅੱਗੇ ਮਿਸਲਾਂ ਵਾਲਾ ਚੈਪਟਰ ਹੈ ਅਤੇ ਮਿਸਲਾਂ ਵਾਲੇ ਜਿੱਥੇ ਕਿ ਤੁਸੀਂ ਇਹ ਯਾਦ ਰੱਖਣੇ ਵੀ ਕਿਹੜੀ ਮਿਸਲ ਦਲ ਖਾਲਸਾ ਦਾ ਹਿੱਸਾ ਨਹੀਂ ਸੀ, ਕਿਉਂਕਿ ਦਲ ਖਾਲਸਾ ਦੇ ਕਿੰਨੇ ਜਥੇ ਬਣਾਏ ਗਏ ਸੀ? 11। ਕਈ ਵਾਰ ਤਾਂ ਉਹਨੂੰ 12 ਵੀ ਲਿਖਿਆ ਹੋਇਆ ਮਿਲਦਾ ਹੋਣਾ, 11 ਠੀਕ ਹੈ। ਕਿਹੜੀ ਮਿਸਲ ਦਲ ਖਾਲਸਾ ਦਾ ਹਿੱਸਾ ਨਹੀਂ ਸੀ? ਤਾਂ ਉਹ ਸੀ ਫੁਲਕੀਆ ਮਿਸਲ ਦਲ ਖਾਲਸਾ ਦਾ ਹਿੱਸਾ ਨਹੀਂ ਸੀ। ਹਾਂਜੀ ਇਹਨਾਂ ਦੇ ਵਿੱਚੋਂ ਮਿਸਲ ਆ ਜਿਹੜੇ ਕਿ ਕਿਹੜੀ ਭਾਸ਼ਾ ਦਾ ਸ਼ਬਦ ਹੈ ਵੀ ਯਾਦ ਰੱਖਣਾ, ਮਿਸਲ ਅਰਬੀ ਭਾਸ਼ਾ ਦਾ ਸ਼ਬਦ ਹੈ। ਅਰਬੀ ਭਾਸ਼ਾ ਦਾ ਸ਼ਬਦ ਹੈ ਜਿਸ ਦਾ ਅਰਥ ਹੈਗਾ ਸਮਾਨ ਜਾਂ ਬਰਾਬਰ। ਹਾਂਜੀ ਮਿਸਲ ਇਹਦੇ ਵਿੱਚੋਂ ਕਿਹੜੀ ਜਾਣਕਾਰੀ ਸਹੀ ਨਹੀਂ ਹੈ? ਦੱਸਣੀ ਹੈ ਸਹੀ ਨਹੀਂ ਹੈ ਤਾਂ ਫੈਜ਼ਲਪੁਰੀ ਮਿਸਲ ਸਭ ਤੋਂ ਪਹਿਲਾਂ ਕਾਇਮ ਹੋਣ ਵਾਲੀ ਮਿਸਲ ਸੀ, ਇਹ ਟਰੂ ਆ। ਅਤੇ ਸਭ ਤੋਂ ਪਹਿਲੀ ਮਿਸਲ ਕਾਇਮ ਹੋਣ ਵਾਲੀ ਕਿਹੜੀ ਸੀ? ਫੈਜ਼ਲਪੁਰੀ ਮਿਸਲ। ਆਲੂ ਵਾਲੀ ਮਿਸਲ ਦਾ ਸੰਸਥਾਪਕ ਭਾਗ ਸਿੰਘ ਸੀ, ਤਾਂ ਇਹਦੇ ਵਿੱਚ ਇਹ ਗਲਤ ਆ, ਕਿਉਂਕਿ ਆਲੂ ਵਾਲੀ ਮਿਸਲ ਦਾ ਸੰਸਥਾਪਕ ਭਾਗ ਸਿੰਘ ਨਹੀਂ ਸੀ, ਤਾਂ ਇਹੀ ਆਪਾਂ ਨੇ ਦੱਸਣਾ ਗਲਤ ਨਹੀਂ ਹੈ, ਉਹੀ ਆਨਸਰ ਬਣੂਗਾ। ਫੁਲਕੀਆ ਮਿਸਲ ਦਲ ਖਾਲਸਾ ਦਾ ਭਾਗ ਨਹੀਂ ਸੀ, ਇਹ ਵੀ ਹੋਊਗਾ। ਹਰੀ ਸਿੰਘ ਭੰਗੀ ਮਿਸਲ ਦਾ ਪ੍ਰਸਿੱਧ ਸਰਤਾਰ ਸੀ, ਇਹ ਵੀ ਠੀਕ ਹੈ। ਆਲੂ ਵਾਲੀ ਮਿਸਲ ਦਾ ਸੰਸਥਾਪਕ ਭਾਗ ਸਿੰਘ ਨਹੀਂ ਸੀ, ਜੱਸਾ ਸਿੰਘ ਆਲੂ ਵਾਲੇ ਸੀ, ਤਾਂ ਇਹੀ ਆਨਸਰ ਆਊਗਾ, ਗਲਤ ਦੱਸਣਾ ਸੀ ਆਪਾਂ ਨੇ। ਹਾਂਜੀ ਅੱਗੇ ਹੈਗਾ ਸਿੱਖ ਮਿਸਲਾਂ ਸੰਬੰਧੀ ਕਿਹੜਾ ਜੁੱਟ ਗਲਤ ਹੈ? ਤਾਂ ਗਲਤ ਇਹਦੇ ਵਿੱਚੋਂ ਕਿਹੜਾ ਹੈ? ਤਾਂ ਉਹ ਆਜੂਗਾ ਸੈਕਿੰਡ ਭਾਗ ਸਿੰਘ ਰਾਮਗੜੀਆ ਮਿਸਲ ਦਾ। ਨਵਾਕਪੁਰ ਸਿੰਘ ਫੈਜ਼ਲਪੁਰੀ ਮਿਸਲ ਦਾ ਸੀ, ਗੰਡਾ ਸਿੰਘ ਭੰਗੀ ਮਿਸਲ ਦਾ, ਮਾਂ ਸਿੰਘ ਸ਼ੁਕਰ ਚੱਕੀਆ ਮਿਸਲ ਦਾ, ਤਾਂ ਭਾਗ ਸਿੰਘ ਰਾਮਗੜੀਆਂ ਦਾ ਲਿਖ ਰੱਖਿਆ ਇੱਥੇ ਗਲਤ ਹੈ, ਬਲਕਿ ਇਹ ਸੀ ਆਲੂ ਵਾਲੀ ਮਿਸਲ ਦਾ। ਆਲੂ ਵਾਲੀ ਮਿਸਲ ਦਾ ਮੋਢੀ ਕੌਣ ਸੀ? ਤਾਂ ਆਲੂ ਵਾਲੀ ਮਿਸਲ ਦਾ ਜਿਹੜੇ ਕਿ ਮੋਢੀ ਸੀ ਜੱਸਾ ਸਿੰਘ ਆਲੂ ਵਾਲੇ। ਭੰਗੀ ਮਿਸਲ ਦਾ ਸੰਸਥਾਪਕ ਕੌਣ ਸੀ? ਭੰਗੀ ਮਿਸਲ ਦਾ ਸੰਸਥਾਪਕ ਸੀ ਸੱਜਾ ਸਿੰਘ। ਅਤੇ ਅੱਗੇ ਹੈਗਾ ਕਨਈਆ ਮਿਸਲ ਦਾ ਸੰਸਥਾਪਕ, ਤਾਂ ਕਨਈਆ ਮਿਸਲ ਦਾ ਸੰਸਥਾਪਕ ਹੈਗਾ ਸੀ ਜੈ ਸਿੰਘ ਕਨਈਆ। ਅਤੇ ਸ਼ੁਕਰ ਚੱਕੇ ਮਿਸਲ ਦਾ ਸੀ ਚੜ੍ਹਤ ਸਿੰਘ। ਫੁਲਕੀਆ ਮਿਸਲ ਦਾ ਜਿਹੜੇ ਕਿ ਹੈਗਾ ਸੀ ਚੌਧਰੀ ਫੂਲ ਸਿੰਘ। ਅਤੇ ਨਕਈ ਮਿਸਲ ਦਾ ਮੋਢੀ ਸੀ ਹੀਰਾ ਸਿੰਘ। ਹਾਂਜੀ ਮਿਸਲਾਂ ਦੀ ਕੁੱਲ ਗਿਣਤੀ 12 ਸੀ। ਨਵਾਬਪੁਰ ਸਿੰਘ ਕੌਣ ਸੀ ਫੈਜ਼ਲਪੁਰੀ ਮਿਸਲ ਦਾ ਮੋਢੀ? ਤਾਂ ਅੱਗੇ ਇਹਨਾਂ ਦੇ ਕੁਸ਼ਚਨ ਫਿਰ ਤੋਂ ਰਿਪੀਟ ਹੋ ਗਏ ਵਨ ਲਾਈਨਰ ਦੇ ਵਿੱਚ। ਹਾਂਜੀ ਸ਼ਹੀਦ ਮਿਸਲ ਦਾ ਸੰਸਥਾਪਕ ਕੌਣ ਸੀ? ਸਰਦਾਰ ਸੂਦਾ ਸਿੰਘ। ਸਰਬੱਤ ਖਾਲਸਾ ਤੋਂ ਕੀ ਭਾਵ ਹੈ? ਅੰਮ੍ਰਿਤਸਰ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਵਿਖੇ ਬੁਲਾਇਆ ਜਾਣ ਵਾਲਾ ਸਿੱਖ ਸੰਮੇਲਨ ਜਾਂ ਆਪਾਂ ਕਹਿ ਸਕਦੇ ਸਮੁੱਚੀ ਸਿੱਖ ਸੰਗਤ।
राखी प्रणाली, राखी प्रणाली दी आने वाले पिंडों नूं सुरक्षा दित्ती जांदी सी, सिख सुरक्षा दिंदे सी उन्हां नूं। सिख मिसलां लड़न दी विधि गुरीला युद्ध प्रणाली जां छापा मार युद्ध प्रणाली। तो नवाबपुर सिंह किस फिर तो रिपीट हो जाएंगे सारे क्वेश्चन। बाबा दीप सिंह कड़ी मिसल नाल संबंधित सी, शहीद मिसल नाल। हाँ जी सही गलत ने नवाबपुर सिंह फैजलपुरी मिसल दस सब कुछ ठीक है। पहली मिसल से यह हाँ जी सैकेंड है नवाबपुर सिंह दल खालसा का प्रधान सैनापति सी, सैनापति सी बट प्रधान सैनापति नहीं सी। तो वो अकॉर्डिंग ये अगर तो प्रधान सैनापति होंगे फिर तो आप इन टोटली रोंग कर दे तो कंट्रोवर्सी क्वेश्चन बन गया। हूँ इतने लिखा हुआ है सैनापति, तो फिर तो यह ठीक है सैनापति, क्योंकि प्रधान सैनापति होंगे फिर आप गलत कर दे। इतने प्रधान सैनापति नहीं लिखा हुआ क्योंकि प्रधान सैनापति जस्सा सिंह आलोवाले से। तो अगे हैगा आलोवाले मिसल का मोढ़ी जस्सा सिंह आलोवाले, जस्सा सिंह रामगढ़ी लिखा गया, यह गलत आ क्योंकि जस्सा सिंह आलोवाले से। जस्सा सिंह आलोवाले सुल्तानुल कौम की उपाधि सम्मानित किया गया तो ठीक है। तो अगे हैगा शुकर चक्की मिसल का मोढ़ी रणजीत सिंह से, तो भी गलत आ क्योंकि चढ़त सिंह से। डल्ले वाली मिसल का संस्थापक तारा सिंह नेता बाबा दीप सिंह लिख रखे, तो गलत है क्योंकि तारा सिंह के बैना का मुख्य प्रसिद्ध नेता से। तो 18वीं सदी में राखी प्रथा का प्रचलन होया तो यह ठीक है। बाबा दीप सिंह शहीद मिसल मिसल के सन, शहीद मिसल के। हाँ जी अगे महाराजा रणजीत सिंह, तो महाराजा रणजीत सिंह का जन्म 1780 ईस्वी के होंदा गुजरांवाला के। महाराजा रणजीत सिंह की माता का नाम से राज कौर, जिस उन्हों माई मलवैन भी कहते हैं क्योंकि वह गजपत फुलकिया मिसल के गजपत सिंह की जिहड़ी पुत्री सी, ते मालवा नाल संबंधित होने करके। तो महाराजा रणजीत सिंह का बचपन का नाम से बुद्ध सिंह। तो महाराजा रणजीत सिंह की लाहौर जित कदों होंगी 1799 के, अमृतसर की जित 1805 ईस्वी के, महाराजा रणजीत सिंह मुल्तान की जित 1818 ईस्वी के, सत्त हमले करके सत्तवीं जितते हैं कश्मीर में तीन हमलों के 1819 ईस्वी के। तो अगे है जन्म 1780 बचपन का नाम की सी बुद्ध सिंह। तो अगे है माई मलवैन किनू कहा जाता था राज कौर, तो महाराजा रणजीत सिंह की सस सदा कौर सी। तो महाराजा रणजीत सिंह ताजपोशी कदों होंगी है, तो ताजपोशी कदों होंगी है हाँ जी, तो आंसर आजगा 1821 ईस्वी के लाहौर में जितने तो बाद। तो अगे हैगा तो महाराजा रणजीत सिंह तिकड़ी सरप्रस्ती का समा 1792 तो लैके 1797 तक का होंगे, जिदे महा सिंह की मौत तो बाद जिहड़े कि शुकर चक्की मिसल की बागडोर तीन जन के हाथों के होंगी है, राज कौर के हाथों के, महाराजा रणजीत सिंह की मदर तो सस सदा कौर के हाथों के, लखपत राय के हाथों में। अगे हैगा महाराजा रणजीत सिंह की कश्मीर जित 1819 ईस्वी के, तो पेशावर जितने तो बाद उतों का सूबेदार किनू बनाया गया, गवर्नर हरि सिंह नलवा, हरि सिंह नलवा। तो अगे है महाराजा रणजीत सिंह का जन्म 13 नवंबर 1780। तो राज कौर महाराजा रणजीत सिंह की जिहड़ी माता सी, तो महाराजा रणजीत सिंह की गद्दी ते कदों बैठदा 1792 के, बट वह नवालब होंदा तां करके उस समय के दौरान 1792 तो लैके 97 का समा जिहड़े कि तिकड़ी का काल सरप्रस्ती का समा सी। महाराजा रणजीत सिंह किस मिसल नाल संबंधित, शुकर चक्की मिसल नाल। सदा कौर कौन सी महाराजा रणजीत सिंह की सस, तो सदा कौर किहड़ी मिसल नाल संबंधित सी, कन्हैया मिसल नाल, कन्हैया मिसल। मुल्तान नूं 2 जून 1818 च जिते दिन, कश्मीर 5 जुलाई 1819, तो महाराजा रणजीत सिंह ने पेशावर नूं सिख सामर विच कदों शामिल किया 1834 के, जमरोद की लड़ाई होंदी आ 1837 के, जिदे हरि सिंह नलवा शहीद हो जाता। तो जिहड़े कि अटकदा हमला, अटक नूं 1,00,000 रुपए के ही फकीर अजीजुद्दीन जित लैंदा, वह है जिहड़े कि अटकदा हाकम से जादूद खान 1813 ईस्वी के। हजरोजा हैदरों की लड़ाई वह भी 1813 ईस्वी के। जमरो नौशहरा या टिब्बा टहरी की लड़ाई जी होंगी आ वो होंगे 1823 ईस्वी के। महाराजा रणजीत सिंह किस मिशन नाल संबंधित, शुकर चक्की आ। महाराजा रणजीत सिंह के पिता का नाम महा सिंह, तो महाराजा रणजीत सिंह ने डैश विच लाहौर में 1799, कश्मीर ये भी हो गया अपना। महाराजा रणजीत सिंह की मौत, तो मौत होंगी 27 जून 1839। सही गलत, महाराजा रणजीत सिंह संबंध कन्हैया मिसल नाल सी, तां गलत है शुकर चक्किया नाल सी। सदा कौर कन्हैया मिसल दी सी ठीक है, बचपन नाल बुद्ध सिंह सी भी ठीक है, 1799 लाहौर जित पर ठीक है, 1821 पंजाब का महाराजा बनया सी भी ठीक है महाराजा रणजीत सिंह। तो महाराजा रणजीत सिंह ने कश्मीर से 1819 जित प्राप्त की ठीक है। जमरोद की लड़ाई 1838 गलत है क्योंकि 1837 आती है।
ਜੀ ਅੱਗੇ ਹੈਗਾ ਐਗਲੋ ਸਿੱਖ ਸੰਬੰਧਾਂ ਵਾਲਾ। ਮਹਾਰਾਜਾ ਰਣਜੀਤ ਸਿੰਘ ਦੇ ਅੰਗਰੇਜ਼ਾਂ ਨਾਲ ਸੰਬੰਧਾਂ ਬਾਰੇ ਵਿਸਥਾਰ ਦੇ ਵਿੱਚ ਮਹੱਤਵਪੂਰਨ ਵਿਸ਼ੇਸ਼ਤਾ ਸੀ ਤਾਂ ਇਹਦੇ ਵਿੱਚੋਂ ਮਾਲਵਾ, ਮਹਾਰਣਜੀਤ ਸਿੰਘ ਨੇ ਮਾਲਵਾ 'ਤੇ ਪਹਿਲੀ ਵਾਰ ਹਮਲਾ ਕਦੋਂ ਕੀਤਾ, ਮਹਾਰਣਜੀਤ ਸਿੰਘ ਅਤੇ ਅੰਮ੍ਰਿਤਸਰ ਦੀ ਸੰਧੀ ਕਦੋਂ ਹੁੰਦੀ, 1809 ਈਸਵੀ ਦੇ ਵਿੱਚ ਹੁੰਦੀ ਆ, ਅਤੇ ਤ੍ਰੈਪੱਖੀ ਸੰਧੀ 1839 ਦੇ ਵਿੱਚ ਨਹੀਂ ਹੁੰਦੀ, 1838 'ਚ ਹੁੰਦੀ ਆ। ਤਾਂ ਮਹਾਰਣਜੀਤ ਸਿੰਘ ਅਤੇ ਲਾਰਡ ਵਿਲੀਅਮ ਬੈਂਟਿੰਕ ਵਿਚਾਰ ਮੁਲਾਕਾਤ 1832 ਵੀ ਗਲਤ ਹੈ, ਮਾਲਵਾ 'ਤੇ ਪਹਿਲੀ ਵਾਰ ਹਮਲਾ 1805 ਇਹ ਵੀ ਗਲਤ ਹੈ ਕਿਉਂਕਿ ਤਾਂ ਆਂਸਰ ਹੈ ਸੈਕਿੰਡ। ਅੱਗੇ ਹੈ ਮਾਲਵਾ 'ਤੇ ਕਿੰਨੇ ਹਮਲੇ ਕੀਤੇ ਸੀ, ਤਾਂ ਤਿੰਨ ਹਮਲੇ। ਮਹਾਰਣਜੀਤ ਸਿੰਘ ਅਤੇ ਲਾਰਡ ਵਿਲੀਅਮ ਬੈਂਟਿੰਗ ਵਿਚਕਾਰ ਮੁਲਾਕਾਤ ਕਦੋਂ ਹੁੰਦੀ ਹੈ, ਤਾਂ 1831 ਈਸਵੀ ਦੇ ਵਿੱਚ ਹੁੰਦੀ ਹੈ, 1831 ਜਿਹਦੇ ਵਿੱਚ ਇਹ ਸਿੰਧ ਦੇ ਅਮੀਰਾਂ ਨਾਲ ਉੱਧਰ ਜਿਹੜੇ ਕਿ ਮਹਾਰਣਜੀਤ ਸਿੰਘ ਨਾਲ ਮੁਲਾਕਾਤ ਦੇ ਵਿੱਚ ਉਹਨੂੰ ਵਿਅਸਤ ਕਰ ਲੈਂਦੇ ਨੇ, ਉੱਧਰੋਂ ਸਿੰਧ ਦੇ ਅਮੀਰਾਂ ਨਾਲ ਜਿਹੜੇ ਕਿ ਸੰਧੀ ਕਰਨ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ, ਕਰਨਲ ਪੁਟਿੰਗਰ। ਹਾਂਜੀ, ਤਿੰਨ ਪੱਖੀ ਸੰਧੀ ਜਾਂ ਤ੍ਰੈਪੱਖੀ ਸੰਧੀ 1838 ਈਸਵੀ ਦੇ ਵਿੱਚ, 26 ਜੂਨ 1838 ਜੀ। ਨੈਕਸਟ ਹੈ ਚੈਪਟਰ ਨੰਬਰ 18 ਦੇ ਵਿੱਚ ਹੈ ਮਹਾਰਣਜੀਤ ਸਿੰਘ ਅਤੇ ਅੰਗਰੇਜ਼ਾਂ ਨਾਲ ਸੰਬੰਧਾਂ ਬਾਰੇ ਵਿਸ਼ੇਸ਼ਤਾ ਦੱਸਣੀਆਂ, ਤਾਂ ਇਹਦੇ ਵਿੱਚੋਂ ਆਨਸਰ ਆਊਗਾ ਰਾਈਟ ਸੈਕਿੰਡ। ਮਹਾਰਣਜੀਤ ਸਿੰਘ ਅਤੇ ਅੰਗਰੇਜ਼ਾਂ ਵਿਚਕਾਰ ਸੰਧੀ ਹੈ ਜਿਹੜੀ ਕਿ ਅੰਮ੍ਰਿਤਸਰ ਦੀ ਹੁੰਦੀ ਆ, ਇਹ ਹੁੰਦੀ 25 ਅਪ੍ਰੈਲ 1809 ਈਸਵੀ ਦੇ ਵਿੱਚ, ਬਾਕੀ ਸਾਰੇ ਦੇ ਵਿੱਚ ਫਾਲਸ ਨੇ। ਮਹਾਰਣਜੀਤ ਸਿੰਘ ਨੇ ਮਾਲਵਾ 'ਤੇ ਕਿੰਨੇ ਵਾਰ ਹਮਲਾ ਕਰਦਾ, 3 ਵਾਰ। ਤਾਂ ਮਹਾਰਣਜੀਤ ਸਿੰਘ ਲਾਰਡ ਵਿਲੀਅਮ ਬੈਂਟਿੰਕ ਨਾਲ ਮੁਲਾਕਾਤ ਕਦੋਂ ਹੁੰਦੀ ਹੈ, 1831 ਈਸਵੀ ਦੇ ਵਿੱਚ, ਸਿੰਧ ਡਿਪਰੈਸ਼ਨ ਨੂੰ ਲੈ ਕੇ ਹੁੰਦੀ ਆ। ਸਿੰਧ ਦੇ ਵਿੱਚ ਅਸਲ ਦੇ ਵਿੱਚ ਅੰਗਰੇਜ਼ ਵਿਜੇਤ ਹਾਸਲ ਕਰਨਾ ਜਿੱਤਣਾ ਚਾਹੁੰਦੇ ਸੀ, ਭਾਵੇਂ ਇਹਨੂੰ ਹਾਸਲ ਕਰਨਾ ਚਾਹੁੰਦੇ ਸੀ ਆਪਣੇ ਅਧਿਕਾਰ ਦੇ ਵਿੱਚ, ਅਤੇ ਉੱਧਰੋਂ ਮਹਾਰਣਜੀਤ ਸਿੰਘ ਅਤੇ ਮਹਾਰਣਜੀਤ ਸਿੰਘ ਨੂੰ ਉੱਧਰ ਜਿਹੜੇ ਕਿ ਲਾਰਡ ਵਿਲੀਅਮ ਬੈਂਟਿੰਕ ਮੁਲਾਕਾਤ ਦੇ ਵਿੱਚ ਉਲਝਾ ਲੈਂਦਾ, ਉੱਧਰੋਂ ਕਰਨਲ ਪਟਿੰਗਰ ਜਿਹੜੇ ਕਿ ਸਿੰਧ ਦੇ ਮੀਰਾਂ ਨਾਲ ਸੰਧੀ ਕਰਨ 'ਚ ਕਾਮਯਾਬ ਹੋ ਜਾਂਦਾ। ਤਿੰਨ ਪੱਖੀ ਸੰਧੀ ਹੁੰਦੀ ਆ 1838 ਈਸਵੀ ਵਿੱਚ, 26 ਜੂਨ 1838 ਈਸਵੀ ਦੇ ਵਿੱਚ, ਅੰਗਰੇਜ਼ਾਂ ਮਹਾਰਣਜੀਤ ਸਿੰਘ ਦੇ ਸ਼ਾਸਨ ਜਦ ਵਿਚਕਾਰ। ਤਿੰਨ ਪੱਖੀ ਸੰਧੀ ਵਿੱਚ ਕੌਣ ਸ਼ਾਮਲ ਨਹੀਂ ਸੀ, ਤਾਂ ਅਹਿਮਦ ਸ਼ਾਹ ਅਬਦਾਲੀ। ਅੰਮ੍ਰਿਤਸਰ ਦੀ ਸੰਧੀ ਕਦੋਂ ਹੁੰਦੀ ਆ, 25 ਅਪ੍ਰੈਲ 1809 ਈਸਵੀ ਵਿੱਚ, ਮਹਾਰਣਜੀਤ ਸਿੰਘ ਅਤੇ ਲਾਰਡ ਵਿਲੀਅਮ ਬੈਂਟਿੰਕ ਦੀ ਮੁਲਾਕਾਤ ਰੋਪੜ 'ਚ ਹੁੰਦੀ ਆ, ਅਤੇ ਅੰਗਰੇਜ਼ਾਂ ਨੇ ਫਿਰੋਜ਼ਪੁਰ 'ਤੇ ਕਦੋਂ ਕਬਜ਼ਾ ਕੀਤਾ, 1835 ਦੇ ਵਿੱਚ, ਅਤੇ ਉਸ ਤੋਂ ਬਾਅਦ ਉੱਥੇ ਜਿਹੜੇ ਕਿ ਛਾਉਣੀ ਕੰਮ ਕਰ ਲੈਂਦੇ ਨੇ। ਤਿੰਨ ਪੱਖੀ ਸੰਧੀ 26 ਜੂਨ 1838। ਨੈਕਸਟ ਹੈ ਜਸਵੰਤ ਰਾਓ ਹੋਲਕਰ ਟੈਸਟ ਵਿੱਚ ਪੰਜਾਬ ਜਾਂਦਾ, 1805 ਈਸਵੀ ਦੇ ਵਿੱਚ, ਮਹਾਰਣਜੀਤ ਸਿੰਘ ਨੇ ਮਾਲਵਾ 'ਤੇ ਪਹਿਲੀ ਵਾਰ ਹਮਲਾ ਕਦੋਂ ਕੀਤਾ, ਤਾਂ ਮਾਲਵਾ 'ਤੇ ਪਹਿਲੀ ਵਾਰ ਹਮਲਾ ਜਿਹੜੇ ਮਹਾਰਣਜੀਤ ਸਿੰਘ ਨੇ 1806 ਈਸਵੀ ਦੇ ਵਿੱਚ, ਨੈਕਸਟ ਮਹਾਰਣਜੀਤ ਸਿੰਘ ਦੀ ਅੰਗਰੇਜ਼ਾਂ ਵਿਚਾਰ ਅੰਮ੍ਰਿਤਸਰ ਦੀ ਸੰਧੀ, ਤਾਂ 1809 ਇਹ ਵਿਲੀਅਮ ਬੈਂਟਿੰਗ ਨਾਲ ਲਗਾਤਾਰ 1831 ਦੇ ਵਿੱਚ ਰੋਪੜ 'ਚ ਹੋਈ ਸੀ। ਜਸਵੰਤ ਰਾਓ ਹੋਲਕਰ ਪੰਜਾਬ 'ਚ 1805 'ਚ ਆਉਂਦਾ, ਤਾਂ ਠੀਕ ਹੈ, ਅਤੇ ਫਿਰੋਜ਼ਪੁਰ 'ਤੇ ਕਬਜ਼ਾ, ਠੀਕ ਹੈ, 26 ਜੂਨ ਇਹ ਵੀ ਠੀਕ ਹੈ, ਸਾਰੇ ਠੀਕ ਨੇ। ਅੱਗੇ ਹੈਗਾ ਮਹਾਰਣਜੀਤ ਸਿੰਘ ਇੱਕ ਮਹਾਨ ਜਰਨੈਲ ਨੇ ਜਮਰੂਦ ਦੀ ਲੜਾਈ ਵਿੱਚ ਅਫਗਾਨਾਂ ਨੂੰ ਦਿਨ ਦੇ ਤਾਰੇ ਦਿਖਾਏ, ਤਾਂ ਉਹ ਕਸ਼ਮੀਰ ਦਾ ਨਾਜ਼ਿਮ ਵੀ ਰਿਹਾ, ਤਾਂ ਤੁਸੀਂ ਇਹਦੇ ਬਾਰੇ ਦੱਸ ਦਿੰਦਾ ਹੋਵਾਂਗਾ, ਜਿਹੜੇ ਕਿ ਹਰੀ ਸਿੰਘ ਨਲਵਾ। ਅਤੇ ਅੱਗੇ ਮਹਾਰਣਜੀਤ ਸਿੰਘ ਅਤੇ ਫਤਿਹ ਖਾਂ ਵਿਚਾਲੇ ਸਮਝੌਤਾ ਕਦੋਂ ਹੁੰਦਾ, ਤਾਂ ਇਹ ਹੁੰਦਾ ਜਿਹੜੇ ਕਿ ਸਮਝੌਤਾ ਰੋਹਤਾਸ ਦੇ ਸਥਾਨ 'ਤੇ, ਰੋਹਤਾਸ। ਅਕਾਲੀ ਫੂਲਾ ਸਿੰਘ ਕਦੋਂ ਸ਼ਹੀਦ ਹੁੰਦਾ, ਤਾਂ 1823 ਈਸਵੀ ਵਿੱਚ, ਨੌਸ਼ਹਿਰਾ ਜਾਂ ਟਿੱਬਾ ਟਹਿਰੀ ਦੀ ਲੜਾਈ ਦੇ ਵਿੱਚ। ਅੱਗੇ ਹਰੀ ਸਿੰਘ ਨਲਵਾ ਕਿਸ ਲੜਾਈ ਦੇ ਵਿੱਚ ਮਾਰਿਆ ਜਾਂਦਾ, ਤਾਂ ਜਮਰੋਦ ਦੀ ਲੜਾਈ, ਹਜ਼ਰੋ ਜਾਂ ਹੈਦਰੋ ਲੜਾਈ 13 ਜੁਲਾਈ 1813 ਈਸਵੀ ਦੇ ਵਿੱਚ। ਸੈਯਦ ਅਹਿਮਦ ਖਾਂ ਕੌਣ ਸੀ, ਸੈਯਦ ਅਹਿਮਦ ਖਾਂ ਆਪਣੇ ਆਪ ਨੂੰ ਮੁਸਲਮਾਨਾਂ ਦਾ ਖਲੀਫਾ ਕਹਿੰਦਾ ਸੀ। ਤਿੰਨ ਪੱਖੀ ਸੰਧੀ ਵੀ ਆਪਣਾ ਹੋਊਗਾ ਡਿਸਕਸ। 1800 ਦੇ ਵਿੱਚ ਕੌਣ ਅਫਗਾਨਿਸਤਾਨ ਦਾ ਨਵਾਂ ਬਾਦਸ਼ਾਹ ਬਣਦਾ, ਤਾਂ ਇਹਦੇ ਵਿੱਚ ਆਜੂਗਾ ਜਿਹੜਾ ਕਿ ਸ਼ਾਹ ਮਹਿਮੂਦ। ਅਤੇ ਹਰੀ ਸਿੰਘ, ਮਹਾਰਣਜੀਤ ਸਿੰਘ ਨੇ ਪਿਸ਼ਾਵਰ ਨੂੰ ਡੈਸ਼ ਵਿੱਚ ਸ਼ਾਮਲ ਕੀਤਾ 1834 ਦੇ ਵਿੱਚ, ਹਰੀ ਸਿੰਘ ਨਲਵਾ ਦੀ ਮੌਤ 1837 'ਚ। ਹਜ਼ਰੋ ਦੀ ਲੜਾਈ 13 ਜੁਲਾਈ 1813 'ਚ ਹੁੰਦੀ ਹੈ, ਠੀਕ ਹੈ, ਅਤੇ ਨੌਸ਼ਹਿਰਾ ਲੜਾਈ 14 ਮਾਰਚ 1828 ਲਿਖ ਰੱਖਿਆ ਇੱਥੇ, 23 'ਚ ਹੁੰਦੀ ਆ, ਤਾਂ ਕਰਕੇ ਫਾਲਸ ਹੈ।
ਸਰਦਾਰ ਹਰੀ ਸਿੰਘ ਨਾਲ ਜਮਲੋ ਲੜਾਈ ਦੇ ਵਿੱਚ ਸ਼ਹੀਦ ਨਹੀਂ ਹੋਇਆ ਤਾਂ ਇਹ ਵੀ ਗਲਤ ਹੈ, ਬਲਕਿ ਹੋਇਆ ਸੀ। ਅੱਗੇ ਹੈ ਮਹਾਰਾਣਾ ਰਣਜੀਤ ਸਿੰਘ ਦਾ ਸਿਵਲ ਅਤੇ ਸੈਨਿਕ ਪ੍ਰਬੰਧ। ਤਾਂ ਇਹਨਾਂ ਦੇ ਵਿੱਚੋਂ ਮਹਾਰਾਣਾ ਸਿੰਘ ਦੇ ਦਰਬਾਰੀਆਂ ਦਾ ਕਿਹੜਾ ਜੁੱਟ ਗਲਤ ਹੈ, ਜੁੱਟ ਗਲਤ ਦੱਸਣਾ। ਤਾਂ ਧਿਆਨ ਸਿੰਘ ਪ੍ਰਧਾਨ ਮੰਤਰੀ ਸੀ ਵੀ ਠੀਕ ਆ, ਹਰੀ ਸਿੰਘ ਨਲਵਾ ਸੈਨਾਪਤੀ ਸੀ ਵੀ ਠੀਕ ਆ, ਦੀਵਾਨ ਮੁਕਮ ਚੰਦ ਅਤੇ ਵਿੱਤ ਮੰਤਰੀ ਲਿਖੇ ਗਲਤ ਆ, ਕਿਉਂਕਿ ਦੀਵਾਨ ਮੁਕਮ ਚੰਦ ਅਤੇ ਮਿਸਰ ਦੀਵਾਨ ਚੰਦ ਸੈਨਾਪਤੀ ਸੀ। ਫਕੀਰ ਅਜੀਜ਼ੁਦੀਨ ਵਿਦੇਸ਼ ਮੰਤਰੀ ਸੀ ਵੀ ਠੀਕ, ਆਪਣੇ ਗਲਤ ਦੱਸਣਾ ਤਾਂ ਅੰਸਰ ਜਿਹੜੇ ਕਿ ਥਰਡ ਆ ਜੂਗੇ ਇਹਦੇ 'ਚੋਂ। ਅੱਗੇ ਹੈ ਅਦਾਲਤੇ ਆਲਾ ਮਹਾਰਾਣਾ ਰਣਜੀਤ ਸਿੰਘ ਦੇ ਨਿਆਂ ਪ੍ਰਬੰਧ ਦੀ ਮਹੱਤਵਪੂਰਨ ਵਿਸ਼ੇਸ਼ਤਾ ਸੀ, ਪਰੋਕ ਦੇ ਆਧਾਰ 'ਤੇ ਕਿਹੜਾ ਸਹੀ ਹੈ। ਤਾਂ ਅਦਾਲਤੇ ਆਲਾ ਨੂੰ ਮੁੱਖ ਕਰਦਾਰ ਕਹਿੰਦੇ ਸੀ। ਅਦਾਲਤੇ ਆਲਾ ਹਰੇਕ ਸੂਬੇ ਵਿੱਚ ਸਥਾਪਿਤ ਸੀ, ਅਦਾਲਤੇ ਆਲਾ ਲਾਹੌਰ ਸ਼ਹਿਰ ਦੇ ਵਿੱਚ ਸਥਾਪਿਤ ਸੀ। ਅਤੇ ਠੀਕ ਆ, ਅਦਾਲਤੇ ਆਲਾ ਲਾਹੌਰ ਸ਼ਹਿਰ ਦੇ ਵਿੱਚ ਸਥਾਪਿਤ ਸੀ। ਅਦਾਲਤੇ ਆਲਾ ਮਹਾਰਾਣਾ ਰਣਜੀਤ ਸਿੰਘ ਦੀ ਅਦਾਲਤ ਤੋਂ ਬਾਅਦ ਸਭ ਤੋਂ ਵੱਡੀ ਅਦਾਲਤ ਸੀ ਇਹ। ਅੱਗੇ ਹੈਗਾ ਮਹਾਰਾਣਾ ਰਣਜੀਤ ਸਿੰਘ ਦੇ ਪ੍ਰਧਾਨ ਮੰਤਰੀ ਦਾ ਕੀ ਨਾਂ ਸੀ, ਤਾਂ ਰਾਜਾ ਧਿਆਨ ਸਿੰਘ, ਅਤੇ ਮਹਾਰਾ ਸਿੰਘ ਦਾ ਵਿਦੇਸ਼ ਮੰਤਰੀ ਫਕੀਰ ਅਜੀਜ਼ੁਦੀਨ, ਵਿੱਤ ਮੰਤਰੀ ਦੀਵਾਨ ਭਵਾਨੀ ਦਾਸ, ਦੀਨਾਨਾਥ ਵੀ ਰਿਹਾ ਬਾਅਦ ਚੋਂ, ਸੈਨਾਪਤੀ ਉਪਰੋਕਤ ਸਾਰੇ ਆ ਜਾਣਗੇ, ਹਰੀ ਸਿੰਘ ਨਲਵਾ ਮਿਸਰ ਦੀਵਾਨ ਚੰਦ ਮੁਕਮ ਚੰਦ। ਆਪਣੇ ਸਾਮਰਾਜ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਸੀ, 4 ਸੂਬੇ, ਲਾਹੌਰ ਸੂਬੇ, ਕਸ਼ਮੀਰ ਸੂਬੇ, ਪਿਸ਼ਾਵਰ ਅਤੇ ਸੂਬੇ ਮੁਲਤਾਨ। ਮਹਾਰਾਣਾ ਰਣਜੀਤ ਸਿੰਘ ਸਮੇਂ ਪਰਗੰਨੇ ਦਾ ਮੁਖੀ ਅਧਿਕਾਰੀ ਕੌਣ ਹੁੰਦਾ ਸੀ, ਪਰਗੰਨੇ ਦਾ। ਅਤੇ ਮਹਾਰਾਣਾ ਰਣਜੀਤ ਸਿੰਘ ਦੇ ਸਮੇਂ ਪਰਗੰਨੇ ਦਾ ਮੁੱਖ ਅਧਿਕਾਰੀ ਕੌਣ ਹੁੰਦਾ ਸੀ, ਤਾਂ ਪਰਗੰਨੇ ਦਾ ਅਧਿਕਾਰੀ ਹੁੰਦਾ ਸੀ ਜਿਹੜੇ ਕਿ ਕਾਰਦਾਰ ਨਾਜ਼ਿਮ ਹੁੰਦਾ ਸੀ ਪ੍ਰਾਂਤ ਦਾ, ਸੂਬੇ ਦਾ। ਲਾਹੌਰ ਸ਼ਹਿਰ ਦਾ ਮੁੱਖ ਅਧਿਕਾਰੀ ਹੁੰਦਾ ਸੀ ਕੋਤਵਾਲ, ਇਮਾਮ ਬਖਸ਼ ਸੀ ਮਹਾਰਾਣਾ ਸਿੰਘ ਦੇ ਸਮੇਂ। ਪਿੰਡਾਂ ਨੂੰ ਕੀ ਕਹਿੰਦੇ ਸੀ, ਮੌਜਾਂ। ਮਹਾਰਾਣਾ ਰਣਜੀਤ ਸਿੰਘ ਦੇ ਨਿਯਮਤ ਸੈਨਾ ਨੂੰ ਕੀ ਕਹਿੰਦੇ ਸੀ, ਫੌਜ ਏ ਆਇਨ, ਨਿਯਮਤ ਨੂੰ, ਔਰ ਨਿਯਮਤ ਨੂੰ ਫੌਜ ਏ ਵੇਖਵਾਇਦ। ਘੋੜਸਵਾਰ ਸੈਨਾ ਨੂੰ ਸਿਖਲਾਈ ਦੇਣ ਲਈ ਜਨਰਲ ਅਲਾਡ, ਜਨਰਲ ਅਲਾਡ ਘੋੜਸਵਾਰ ਸੈਨਾ ਨੂੰ, ਘੋੜਸਵਾਰਾਂ ਨੂੰ ਜਨਰਲ ਅਲਾਡ, ਅਤੇ ਪੈਦਲ ਸੈਨਿਕਾਂ ਨੂੰ ਸਿਖਲਾਈ ਦੇਣ ਲਈ ਜਨਰਲ ਵੈਤੂਰਾ ਸੀ, ਵੈਤੂਰਾ। ਪੈਦਲ ਸੈਨਿਕਾਂ ਨੂੰ ਜਨਰਲ ਵੈਤੂਰਾ, ਘੋੜਸਵਾਰਾਂ ਨੂੰ ਜਨਰਲ ਅਲਾਡ, ਅਤੇ ਕੋਟ ਦੇ ਗਾਰਡਨਰ ਹੁੰਦੇ ਸੀ ਤੋਪਖਾਨੇ ਵਾਲੇ। ਅਤੇ ਨਿਯਮਤ ਸੈਨਾ ਦੇ ਵਿੱਚ ਹੁੰਦੇ ਸੀ ਪੈਦਲ ਸੈਨਿਕ, ਜਨ ਘੋੜਸਵਾਰ, ਤੋਪਖਾਨਾ, ਅਤੇ ਤੋਪਖਾਨੇ ਦੇ ਵਿੱਚ ਤੋਪਖਾਨਾ ਅਸਬੀਜੀ ਦੇ ਵਿੱਚ ਘੋੜੇ ਹੁੰਦੇ ਸੀ, ਘੋੜੇ ਦੁਆਰਾ ਖਿੱਚੀਆਂ ਜਾਣ ਵਾਲੀਆਂ। ਅਤੇ ਤੋਪਖਾਨਾ ਜਿਨਸੀ ਭਾਰੀ ਤੋਪਖਾਨਾ ਸੀ ਜਿਹਦੇ ਵਿੱਚ ਹਾਥੀਆਂ ਨਾਲ, ਬਲਦਾਂ ਨਾਲ ਹੁੰਦਾ ਸੀ ਖਿੱਚਣ ਵਾਲਾ ਤੋਪਖਾਨਾ, ਛੁੱਤਰੀ ਜਾਂ ਜੰਬੂ ਜੰਬੂਰਖਾਨਾ, ਇਹ ਜਿਹੜੇ ਕਿ ਊਠਾਂ ਦੁਆਰਾ ਖਿੱਚੀਆਂ ਜਾਣ ਵਾਲੀਆਂ ਤੋਪਾਂ। ਫੌਜ ਇਹ ਖਾਸ ਹੁੰਦੀ ਸੀ। ਅਤੇ ਬੇਕਵਾਈ ਦੇ ਵਿੱਚ ਜਿਹਨੂੰ ਆਪਾਂ ਅਨਿਯਮਤ ਸੈਨਾ ਕਹਿੰਦੇ, ਉਹਦੇ ਵਿੱਚ ਘੋੜ ਚੜ੍ਹੇ, ਕਿਲਾ ਜਾਤ, ਜਗੀਰਦਾਰ, ਅਕਾਲੀ। ਅੱਗੇ ਕੁਸ਼ਚਨ ਦੁਆਰਾ ਰਿਪੀਟ ਹੋ ਰਹੇ ਨੇ ਹੁਣ। ਪ੍ਰਾਂਤ ਦੇ ਮੁਖੀ ਨੂੰ, ਨਾਜ਼ਿਮ ਸੂਬੇ ਦੇ ਮੁਖੀ ਨੂੰ। ਅਤੇ ਬਟਾਈ ਪ੍ਰਣਾਲੀ ਤੋਂ ਭਾਵ ਕੀ ਆ, ਫਸਲ ਕੱਟਣ ਤੋਂ ਬਾਅਦ ਜਿਹੜੇ ਕਿ ਟੈਕਸ ਨਿਸ਼ਚਿਤ ਕਰਨਾ, ਕਨਕੂਤ ਖੜ੍ਹੀ ਫਸਲ ਨੂੰ ਦੇਖ ਕੇ। ਜਾਗੀਰਦਾਰੀ ਤੋਂ ਭਾਵ ਕੀ ਆ, ਰਾਜ ਦੇ ਕਰਮਚਾਰੀਆਂ ਨੂੰ ਨਗਦ ਤਨਖਾਹ ਦੇਣ ਦੇ ਬਦਲੇ ਜਾਗੀਰਾਂ ਦਿੱਤੀਆਂ ਜਾਂਦੀਆਂ ਸੀ। ਅਤੇ ਫੌਜ ਏ ਖਾਸ ਨੂੰ ਸਿਖਲਾਈ ਦੇਣ ਲਈ ਜਨਰਲ ਵੈਤੂਰਾ, ਜਨਰਲ ਵੈਤੂਰਾ। ਫੌਜ ਏ ਖਾਸ ਦਾ ਤੋਪਖਾਨਾ ਕਿਸ ਦੇ ਅਧੀਨ ਹੁੰਦੀ ਸੀ, ਜਨਰਲ ਇਲਾਹੀ ਬਖਸ਼ ਦੇ। ਤੋਪਖਾਨਾ ਜਨਰਲ ਇਲਾਹੀ ਬਖਸ਼ ਦੇ ਅਧੀਨ ਹੁੰਦਾ ਸੀ। ਇਹ ਤਾਂ ਰਿਪੀਟ ਹੋ ਗਏ ਸਾਰੇ ਆਪਣੇ ਕਰੇ ਡਿਸਕਸ। ਹਾਂਜੀ, ਡਿਊਟੀ ਵਾਲਾ ਜਮਾਦਾਰ ਖੁਸ਼ਹਾਲ ਸਿੰਘ, ਜਮਾਦਾਰ ਖੁਸ਼ਹਾਲ ਸਿੰਘ। ਅਤੇ ਮਹਾਰਾਣਾ ਰਣਜੀਤ ਸਿੰਘ ਨੇ ਫੌਜ ਏ ਖਾਸ ਨੂੰ ਸਿਖਲਾਈ ਦੇਣ ਲਈ ਕਿਹਨੂੰ, ਜਨਰਲ ਵੈਤੂਰਾ ਨੂੰ। ਪ੍ਰਧਾਨ ਮੰਤਰੀ ਰਾਜਾ ਧਿਆਨ ਸਿੰਘ ਸੀ ਠੀਕ ਹੈ, ਅਕਾਲੀ ਫੂਲਾ ਸਿੰਘ ਪ੍ਰਸਿੱਧ ਪ੍ਰਧਾਨ ਮੰਤਰੀ ਸੀ, ਗਲਤ ਹੈ, ਕਿਉਂਕਿ ਅਕਾਲੀ ਫੂਲਾ ਸਿੰਘ ਪ੍ਰਧਾਨ ਸੈਨਾਪਤੀ ਸੀ। ਦੀਨਾਨਾਥ ਮਨਜੀਤ ਸਿੰਘ ਦਾ ਵਿਦੇਸ਼ ਮੰਤਰੀ ਸੀ ਵੀ ਗਲਤ ਹੈ, ਕਿਉਂਕਿ ਵਿੱਤ ਮੰਤਰੀ ਸੀ। ਅਤੇ ਮਹਾਰਾਣਾ ਸਿੰਘ ਦੇ ਵਿੱਤ ਮੰਤਰੀ ਨੂੰ ਦੀਵਾਨ ਕਿਹਾ ਜਾਂਦਾ ਸੀ ਤਾਂ ਠੀਕ ਹੈ। ਰਣਜੀਤ ਸਿੰਘ ਦੇ ਸਮੇਂ ਮਹਾਰਾਣਾ ਸਿੰਘ ਦੇ ਸਮੇਂ ਅੱਗੇ ਹੈ ਮਹਾਰਾਣਾ ਸਿੰਘ ਦੇ ਸਮੇਂ ਸੂਬੇ ਦੇ ਮੁੱਖ ਅਧਿਕਾਰੀ ਨੂੰ ਕਾਰਦਾਰ ਕਹਿੰਦੇ ਸੀ, ਸੂਬੇ ਦੇ ਅਧਿਕਾਰੀ ਨੂੰ ਕਾਰਦਾਰ ਨਹੀਂ, ਗਲਤ, ਨਾਜ਼ਿਮ ਕਹਿੰਦੇ ਸੀ।
ਮਨਜੀਤ ਸਿੰਘ ਲਾਹੌਰ ਸ਼ਹਿਰ ਦਾ ਪ੍ਰਮੁੱਖ ਅਧਿਕਾਰੀ ਕੋਦ ਵੱਲੋਂ ਹੁੰਦਾ ਸੀ ਤਾਂ ਠੀਕ ਹੈ। ਮਹਾਰਾਜਾ ਰਣਜੀਤ ਸਿੰਘ ਨੂੰ ਕਿਸ ਘੋੜੇ ਨਾਲ ਵਿਸ਼ੇਸ਼ ਪਿਆਰ ਸੀ ਤਾਂ ਉਸੇ ਘੋੜਾ ਲੈ ਲਈ। ਅੱਗੇ ਹੈਗਾ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਸ਼ਾਹੀ ਮੋਹਰ 'ਤੇ ਕਿਹੜੇ ਸ਼ਬਦ ਲਿਖੇ ਸੀ? ਤਾਂ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਸ਼ਾਹੀ ਮੋਹਰ 'ਤੇ ਜਿਹੜੇ ਸ਼ਬਦ ਸੀ ਉਹ ਸੀ ਜਿਹੜੇ ਕਿ ਅਕਾਲ ਸਹਾਈ, ਅਕਾਲ ਸਹਾਈ। ਅਤੇ ਮਹਾਰਣਜੀਤ ਸਿੰਘ ਨੂੰ ਪੰਜਾਬ ਦੇ ਕਿਹੜੇ ਸ਼ਾਸਕ ਨੂੰ ਸ਼ੇਰੇ ਪੰਜਾਬ ਨਾਲ ਜਾਣਿਆ ਜਾਂਦਾ? ਤਾਂ ਮਹਾਰਣਜੀਤ ਸਿੰਘ ਨੂੰ। ਮਹਾਰਣਜੀਤ ਸਿੰਘ ਆਪਣੀ ਸਰਕਾਰ ਨੂੰ ਸਰਕਾਰ ਏ ਖਾਲਸਾ, ਮਹਾਰਣਜੀਤ ਸਿੰਘ ਨੇ ਆਪਣੇ ਆਪ ਨੂੰ ਸਰਕਾਰ ਆਪਣੇ ਆਪ ਨੂੰ ਕੀ ਕਹਿੰਦਾ ਸੀ? ਸਰਕਾਰ ਨੂੰ ਤਾਂ ਸਰਕਾਰ ਏ ਖਾਲਸਾ, ਆਪਣੇ ਆਪ ਨੂੰ ਸਿੱਖ ਪੰਥਾ ਕੁੱਕਰ, ਅਤੇ ਦਰਬਾਰ ਨੂੰ ਦਰਬਾਰ ਏ ਖਾਲਸਾ ਕਹਿੰਦਾ ਸੀ। ਅਤੇ ਪੰਜਾਬ ਦੇ ਕਿਹੜੇ ਸ਼ਾਸਕ ਨੂੰ ਸ਼ੇਰੇ ਪੰਜਾਬ? ਮਹਾਰਣਜੀਤ ਸਿੰਘ ਨੂੰ। ਪਾਰਸ ਕਿਉਂ ਕਹਿੰਦੇ ਸੀ? ਕਿਉਂਕਿ ਉਹ ਆਪਣੀ ਪਰਜਾ ਦਾ ਬਹੁਤ ਖਿਆਲ ਰੱਖਦਾ ਸੀ। ਮਹਾਰਣਜੀਤ ਸਿੰਘ ਨੂੰ ਸਭ ਤੋਂ ਜ਼ਿਆਦਾ ਪਿਆਰਾ ਘੋੜਾ ਸੀ ਤਾਂ ਹੋ ਗਿਆ ਵੀ ਹੋ ਗਏ ਸਾਰੇ ਹੋ ਗਏ ਕਿਉਂਕਿ ਕੁਸ਼ਚਨ ਆਨਸਰ ਅੱਜ ਕਰ ਲਏ ਆਪਾਂ ਨੇ। ਅੱਗੇ ਸਹੀ ਗੱਲ ਤਾਂ ਮਹਾਰਣਜੀਤ ਸਿੰਘ ਨੂੰ ਇਹ ਵੀ ਹੋਏ ਆ, ਵਿੱਚੋਂ ਹੋ ਜਾਂਦੇ ਨੇ, ਰਿਪੀਟਡ ਨੇ। ਹਾਂਜੀ, ਅੱਗੇ ਪਹਿਲਾਂ ਅਗਲੋ ਸਿੱਖ ਯੁੱਧ ਇਹਨਾਂ 'ਚੋਂ ਜੁੱਟ ਕੇ ਦੱਸਣਾ ਕਿਹੜਾ ਗਲਤ ਹੈ। ਤਾਂ ਪਹਿਲਾਂ ਅਫਗਾਨਿਸਤਾਨ ਦਾ ਯੁੱਧ 1839 ਲਿਖ ਰੱਖਿਆ ਇਹਨਾਂ ਨੇ, ਸਿੰਧ 'ਤੇ ਕਬਜ਼ਾ। ਆਪਾਂ ਨੇ ਇੱਥੇ ਦੱਸਣਾ ਕਿਹੜਾ ਜੁੱਟ ਗਲਤ ਹੈ, ਪਹਿਲੋ ਐਗਲੋ ਸਿੱਖ ਯੁੱਧ ਦੇ ਬਾਰੇ ਕਿਹੜਾ ਜੁੱਟ ਗਲਤ ਹੈ ਦੱਸਣਾ। ਤਾਂ ਪਹਿਲਾਂ ਅਫਗਾਨ ਯੁੱਧ 1839 'ਚ ਹੁੰਦਾ, ਠੀਕ ਹੈ। ਅੱਗੇ ਅੰਗਰੇਜ਼ਾਂ ਦਾ ਸਿੰਧ 'ਤੇ ਕਬਜ਼ਾ 1842, ਇਹ ਗਲਤ ਹੈ, ਇਹੀ ਚੁਣਨਾ ਆਪਾਂ ਨੇ। ਮੋਦਕਿਲ 1845 ਸਭਰਾਓ ਲੜਾਈ 1800 ਸ਼ਾਮ ਸਿੰਘ ਅਟਾਰੀ ਵਾਲਾ ਸ਼ਹੀਦ ਹੁੰਦੇ ਨੇ, ਜਿਹੜੀ 1846 'ਚ ਹੁੰਦੀ ਹੈ, ਅੰਤਿਮ ਲੜਾਈ ਸੀ 10 ਫਰਵਰੀ, ਤਾਂ ਇਹ ਠੀਕ ਹੈ, ਆਪਾਂ ਨੇ ਗਲਤ ਚੁਣਨਾ ਸੀ ਤਾਂ ਇਹ ਆ ਅੰਗਰੇਜ਼ਾਂ ਦਾ ਸਿੰਧ 'ਤੇ ਕਬਜ਼ਾ 1842, ਕਿਉਂਕਿ ਅੰਗਰੇਜ਼ਾਂ ਦਾ ਸਿੰਧ 'ਤੇ ਜਿਹੜਾ ਕਿ ਅਧਿਕਾਰ 1843 ਦੇ ਵਿੱਚ ਹੁੰਦਾ, 1843। ਹਾਂਜੀ, ਅੱਗੇ ਹੈਗਾ ਪਹਿਲੇ ਜਾਂ ਦੂਜੇ ਅੰਗਰੇਜ਼ ਯੁੱਧ ਸਮੇਂ ਪੰਜਾਬ ਦਾ ਮਹਾਰਾਜਾ ਕੌਣ ਸੀ? ਤਾਂ ਮਹਾਰਾਜਾ ਦਲੀਪ ਸਿੰਘ, ਪਹਿਲੇ ਦੇ ਸਮੇਂ ਵਿੱਚ, ਦੂਜੇ ਦੇ ਸਮੇਂ ਵੀ। ਅਤੇ ਪਹਿਲੇ ਸਮੇਂ ਗਵਰਨਰ ਜਨਰਲ ਕੌਣ ਸੀ? ਤਾਂ ਲਾਰਡ ਹਾਰਡਿੰਗ, ਪਹਿਲੇ ਦੇ ਸਮੇਂ ਗਵਰਨਰ ਜਨਰਲ ਲਾਰਡ ਹਾਰਡਿੰਗ ਸੀ। ਪਹਿਲੇ ਐਗਲੋ ਸਿੱਖ ਯੁੱਧ ਸਮੇਂ ਲਾਲ ਸਿੰਘ ਕੌਣ ਸੀ? ਤਾਂ ਲਾਲ ਸਿੰਘ ਸੀ ਪ੍ਰਧਾਨ ਮੰਤਰੀ, ਤੇਜਾ ਸਿੰਘ ਸੀ ਸੈਨਾਪਤੀ। ਅਤੇ ਗਵਰਨਰ ਜਨਰਲ ਲਾਰਡ ਹਾਰਡਿੰਗ ਨੇ ਸਿੱਖਾਂ ਨਾਲ ਯੁੱਧ ਦੀ ਘੋਸ਼ਣਾ ਕਦੋਂ ਕਰਤੀ? ਤਾਂ ਜਿਹੜੇ ਕਿ 1845 ਦੇ ਵਿੱਚ। ਅਤੇ ਮੁਦਕੀ ਲੜਾਈ ਕਦੋਂ ਹੁੰਦੀ ਹੈ? ਤਾਂ ਮੁਦਕੀ ਲੜਾਈ 18 ਦਸੰਬਰ 1845 'ਚ, 18 ਦਸੰਬਰ 1845। ਅੱਗੇ ਮਹਾਰਣਜੀਤ ਸਿੰਘ ਦਾ ਬੇਟਾ ਸੀ ਮਹਾਰਾਜਾ ਦਲੀਪ ਸਿੰਘ, ਅਤੇ ਲਾਲ ਸਿੰਘ ਕੌਣ ਸੀ ਪ੍ਰਧਾਨ ਮੰਤਰੀ, ਅਤੇ ਤੇਜਾ ਸਿੰਘ ਸੈਨਾਪਤੀ। ਪਹਿਲਾਂ ਐਗਲੋ ਸਿੱਖ ਕਦੋਂ ਜਦੋਂ 45 ਤੋਂ 46 ਪਹਿਲੀ ਲੜਾਈ ਸਭਰਾਓ ਦੀ ਲੜਾਈ, ਅਤੇ ਅੰਗਰੇਜ਼ਾਂ ਦੇ ਸਿੱਖਾਂ ਵਿਚਾਲੇ ਭੈਰੋਵਾਲ ਦੀ ਸੰਧੀ 16 ਦਸੰਬਰ, ਕਈ ਥਾਂ 'ਤੇ ਤੁਹਾਨੂੰ 26 ਦਸੰਬਰ ਵੀ ਮਿਲੂਗਾ। ਸੋ ਇਹ ਦੇਖ ਕੇ ਆਪਸ਼ਨ ਲਗਾਉਣਾ, ਅਗਰ ਆਪਸ਼ਨ ਵਾਲੇ 'ਚ ਆਉਂਦਾ 26 ਵੀ ਬੁੱਕ ਦੇ ਵਿੱਚ 26 ਲਿਖਿਆ ਵਾ ਹੁੰਦਾ, ਹੈਲਪ ਬੁੱਕਸ ਵਗੈਰਾ ਦੇ ਵਿੱਚ ਜਿਹੜੇ ਕਿ ਇਹ 16 ਹੁੰਦਾ। ਤਾਂ ਅੰਗਰੇਜ਼ਾਂ ਨੇ ਸਿੰਧ 'ਤੇ ਕਬਜ਼ਾ ਕਦੋਂ ਕੀਤਾ? 1843 ਈਸਵੀ ਦੇ ਵਿੱਚ ਲਾਰਡ ਐਲਨਬਰਾ ਨੇ ਸਿੰਧ ਨੂੰ ਬ੍ਰਿਟਿਸ਼ ਸਾਮਰਾਜ ਸ਼ਾਮਿਲ ਕਰਨ ਦਾ ਐਲਾਨ ਕੀਤਾ ਸੀ, ਅਤੇ ਚਾਰਲਸ ਨੈਪੀਅਰ ਨੇ ਸਿੰਧ ਦੇ ਮੀਰਾਂ ਉੱਤੇ ਝੂਠਲ ਜਾਣ ਉਹਦੇ ਵਿਰੁੱਧ ਲੜਾਈ ਦਾ ਐਲਾਨ ਕੀਤਾ ਸੀ। ਪਹਿਲਾਂ ਐਗਲੋ ਸਿੱਖ ਯੁੱਧ ਡੈਸ਼ ਸਮੇਂ ਦੇ ਵਿੱਚ ਹੁੰਦਾ, ਤਾਂ 45-46 ਦੇ ਵਿੱਚ ਪਹਿਲੇ ਮਹਾਰਾਜੇ ਪੰਜਾਬ ਦਾ ਮਹਾਰਾਜਾ ਮਹਾਰਾਜਾ ਦਲੀਪ ਸਿੰਘ ਕਦੋਂ ਹੋਇਆ? ਇਹ ਵੀ ਆਪਣਾ ਹੋ ਗਿਆ, ਅਤੇ ਇਹ ਵੀ ਰਿਪੀਟ ਹੋਣੇ ਸਾਰੇ। ਕਿਹੜੀ ਸੰਧੀ ਨਾਲ ਪਹਿਲਾਂ ਐਗਲੋ ਸਿੱਖ ਯੁੱਧ ਕਿਹੜੀ ਸੰਧੀ ਨਾਲ ਸਮਾਪਤ ਹੁੰਦਾ? ਤਾਂ ਲਾਹੌਰ ਦੀ ਸੰਧੀ ਨਾਲ, ਲਾਹੌਰ ਦੀ ਸੰਧੀ ਨਾਲ, ਜਿਹੜੀ 9 ਮਾਰਚ 1846 'ਚ ਹੁੰਦੀ ਹੈ। ਅਤੇ ਪਹਿਲੇ ਐਗਲੋ ਸਿੱਖ ਯੁੱਧ ਜਿਹੜੇ ਕਿ ਹੁੰਦੀਆਂ ਨੇ 5 ਲੜਾਈਆਂ, ਪਹਿਲੀ ਮੁਦਕੀ ਲੜਾਈ, ਮੁਦਕੀ ਤੋਂ ਬਾਅਦ ਆ ਜਿਹੜੇ ਕਿ ਫਿਰੋਜ਼ ਸ਼ਾਹ ਜਾਂ ਫੇਰੂ ਸ਼ਹਿਰ ਦੀ ਲੜਾਈ, ਫਿਰ ਆਉਂਦੀ ਹੈ ਜਿਹੜੇ ਕਿ ਅੱਗੇ ਬੱਦੋਵਾਲ ਦੀ ਲੜਾਈ, ਫਿਰ ਅਲੀਵਾਲ ਦੀ ਲੜਾਈ, ਫਿਰ ਅਲੀਵਾਲ ਤੋਂ ਬਾਅਦ ਸਭਰਾਓ ਲੜਾਈ ਆਉਂਦੀ ਹੈ। ਅਤੇ ਕਿਹੜੀ ਲੜਾਈ ਦੇ ਵਿੱਚ ਸਿੱਖ ਜਿੱਤਦੇ ਨੇ ਪਹਿਲੇ ਐਗਲੋ ਸਿੱਖ ਯੁੱਧ ਦੇ? ਤਾਂ ਪਹਿਲੇ ਐਗਲੋ ਸਿੱਖ ਯੁੱਧ ਜਿਹੜੀ ਲੜਾਈ ਹੈ ਬੱਦੋਵਾਲ ਦੀ ਲੜਾਈ ਦੇ ਵਿੱਚ ਸਿੱਖ ਜਿੱਤ ਹੁੰਦੇ ਨੇ, ਬਾਕੀ ਸਾਰੀਆਂ 4 'ਚ ਹਾਰ ਜਾਂਦੇ ਨੇ। ਬੱਦੋਵਾਲ ਦੇ ਵਿੱਚ ਅਗਵਾਈ ਕੌਣ ਕਰ ਰਿਹਾ ਸੀ ਸਿੱਖਾਂ ਦੇ? ਰਣਜੋਤ ਸਿੰਘ ਅਤੇ ਅਜੀਤ ਸਿੰਘ, ਅਤੇ ਅੰਗਰੇਜ਼ਾਂ ਨੇ ਹੈਨਰੀ ਸਮਿਥ, ਅਤੇ ਮੇਜਰ ਵਿਰਾਟ ਫੁੱਟ ਕਿਸ ਲੜਾਈ ਦੇ ਵਿੱਚ ਮਾਰਿਆ ਜਾਂਦਾ? ਤਾਂ ਫਿਰੋਜ਼ ਸ਼ਾਹ ਫੇਰੂ ਸ਼ਹਿਰ ਦੀ ਲੜਾਈ ਦੇ ਵਿੱਚ। ਅੱਗੇ ਦੂਜਾ ਐਗਲੋ ਸਿੱਖ ਯੁੱਧ ਹੈ, ਤਾਂ ਕਿਹੜਾ ਜੁੱਟ ਸਹੀ ਆ?
ਤਾਂ ਇਹਦੇ ਵਿੱਚੋਂ ਹੈਗਾ ਕਿਹੜਾ ਜੁੱਟ ਸਹੀ ਹੈ? ਤਾਂ ਇਹਦੇ ਵਿੱਚ ਜੁੱਟ ਹੈਗਾ ਸੈਕਿੰਡ, ਚਤਰ ਸਿੰਘ ਦਾ ਵਿਦਰੋਹ ਹਜ਼ਾਰਾਂ ਦਾ, ਹਜ਼ਾਰਾਂ ਦਾ ਸੀ ਚਤਰ ਸਿੰਘ। ਅੱਗੇ ਹੈ 1850 ਨੂੰ 1849 ਵਿੱਚ ਅੰਗਰੇਜ਼ੀ ਸਾਮਰਾਜ ਸ਼ਾਮਿਲ ਕੀਤਾ ਗਿਆ। ਉਸ ਸਮੇਂ ਭਾਰਤ ਦਾ ਗਵਰਨਰ ਜਨਰਲ ਸਭ ਤੋਂ ਵੱਡਾ ਸਾਮਰਾਜਵਾਦੀ ਸੀ ਤਾਂ ਉਹ ਸੀ ਲਾਰਡ ਡਲਹੌਜ਼ੀ, ਲਾਰਡ ਡਲਹੌਜ਼ੀ। ਅਤੇ ਦੂਸਰੇ ਅਗਲੇ ਸਿੱਖੋ ਜਦੋਂ ਪੰਜਾਬ ਦਾ ਮਹਾਰਾਜਾ ਕੌਣ ਸੀ? ਤਾਂ ਮਹਾਰਾਜਾ ਦਲੀਪ ਸਿੰਘ। ਅਤੇ ਸਰਦਾਰ ਚਤਰ ਸਿੰਘ ਅਟਾਰੀਵਾਲ ਕਿੱਥੋਂ ਦਾ ਨਾਜ਼ਿਮ ਸੀ? ਤਾਂ ਹਜ਼ਾਰਾਂ ਦਾ। ਦੂਸਰੇ ਅਗਲੇ ਸਿੱਖ ਯੁੱਧ ਕਿਸ ਲੜਾਈ ਦੇ ਨਾਲ ਖਤਮ ਹੁੰਦਾ? ਤਾਂ ਇਹ ਕਿਸ ਲੜਾਈ ਨੂੰ ਤੋਪਾਂ ਦੀ ਲੜਾਈ ਵੀ ਕਿਹਾ ਜਾਂਦਾ? ਤਾਂ ਇਹ ਗੁਜਰਾਤ ਦੀ ਲੜਾਈ ਦੇ ਨਾਲ ਖਤਮ ਹੁੰਦਾ, ਜਿਹਨੂੰ ਤੋਪਾਂ ਦੀ ਲੜਾਈ ਵੀ ਕਹਿੰਦੇ ਨੇ। ਅਤੇ ਪੰਜਾਬ ਨੂੰ ਅੰਗਰੇਜ਼ੀ ਸਾਮਰਾਜ ਵਿੱਚ ਕਦੋਂ ਮਿਲਾਇਆ ਜਾਂਦਾ? 29 ਮਾਰਚ 1849 'ਚ। ਮਹਾਰਾਜਾ ਦਲੀਪ ਸਿੰਘ ਦੀ ਮੌਤ ਕਦੋਂ ਹੁੰਦੀ ਹੈ? 1893 ਦੇ ਵਿੱਚ ਪੈਰਿਸ 'ਚ। ਅਤੇ ਮਹਾਰਾਜ ਸਿੰਘ ਦੀ ਮੌਤ ਕਿੱਥੇ ਹੁੰਦੀ ਹੈ? ਪੈਰਿਸ ਦੇ ਵਿੱਚ। ਅੱਗੇ ਆਏਗਾ ਕੁਸ਼ਚਨ। ਅਤੇ ਦੂਸਰਾ ਅਗਲੇ ਸਿੱਖ ਯੁੱਧ ਕਦੋਂ ਲੜਿਆ ਗਿਆ? 1848-49 ਦੇ ਵਿੱਚ। ਅਤੇ ਇਹਦੇ ਵਿੱਚ ਚਾਰ ਲੜਾਈਆਂ ਹੁੰਦੀਆਂ ਨੇ ਦੂਸਰੇ ਅਗਲੇ ਸਿੱਖ ਯੁੱਧ ਦੇ ਵਿੱਚ। ਚਾਰ ਕਿਹੜੇ ਕਿਹੜੇ ਨੇ? ਇਹਦੇ ਵਿੱਚ ਰਾਮਨਗਰ, ਚਿਲਿਆਂਵਾਲਾ, ਅਤੇ ਮੁਲਤਾਨ 'ਤੇ ਕਬਜ਼ਾ ਅੰਗਰੇਜ਼ਾਂ ਦਾ, ਅਤੇ ਗੁਜਰਾਤ ਲੜਾਈ ਨੂੰ ਤੋਪਾਂ ਲੜਾਈ ਵੀ ਕਹਿੰਦੇ ਨੇ। ਤਾਂ ਦੂਜੇ ਅਗਲੇ ਸਿੱਖ ਯੁੱਧ 'ਚ ਕਿਹੜੇ ਲੜਾਈਆਂ ਨੇ ਜਿਹਦੇ ਵਿੱਚ ਸਿੱਖ ਜੇਤੂ ਰਹਿੰਦੇ ਨੇ? ਤਾਂ ਸਿੱਖ ਜੇਤੂ ਰਹਿੰਦੇ ਨੇ ਰਾਮਨਗਰ ਦੀ ਲੜਾਈ ਦੇ ਵਿੱਚ ਅਤੇ ਚਿਲਿਆਂਵਾਲਾ ਦੀ ਲੜਾਈ ਦੇ ਵਿੱਚ। ਬਾਕੀ ਲਾਸਟ ਵਾਲੇ ਦੋ 'ਚ ਹਾਰ ਜਾਂਦੇ ਨੇ ਸਿੱਖ। ਅਤੇ ਪਹਿਲੀ ਲੜਾਈ ਦੇ ਵਿੱਚ, ਜਿਹੜੀ ਬੱਦੋਵਾਲੀ ਲੜਾਈ ਦੇ ਵਿੱਚ, ਸਿੱਖ ਜੇਤੂ ਰਹਿੰਦੇ ਨੇ। ਮਹਾਰਾਣੀ ਜਿੰਦਾ ਕੌਣ ਸੀ? ਤਾਂ ਮਹਾਰਾਣੀ ਜਿੰਦਾ ਮਹਾਰਾਜ ਦਲੀਪ ਸਿੰਘ ਦੀ ਮਾਂ ਸੀ ਅਤੇ ਮਹਾਰਾਜ ਰਣਜੀਤ ਸਿੰਘ ਦੀ ਪਤਨੀ ਸੀ। ਅਤੇ ਦੀਵਾਨ ਮੂਲ ਰਾਜ ਕੌਣ ਸੀ? ਦੀਵਾਨ ਮੂਲ ਰਾਜ ਆ ਜਿਹੜੇ ਕਿ ਮੁਲਤਾਨ ਦਾ ਨਾਜ਼ਿਮ ਸੀ, ਮੁਲਤਾਨ ਦਾ ਗਵਰਨਰ ਨਾਜ਼ਿਮ। ਪੰਜਾਬ ਨੂੰ ਅੰਗਰੇਜ਼ੀ ਸਾਮਰਾਜ ਕਦੋਂ ਮਿਲਿਆ? 29 ਮਾਰਚ। ਪੰਜਾਬ ਦਾ ਆਖਰੀ ਸਿੱਖ ਮਹਾਰਾਜਾ ਮਹਾਰਾਜਾ ਦਲੀਪ ਸਿੰਘ। ਅਤੇ ਅੰਗਰੇਜ਼ਾਂ ਅਤੇ ਸਿੱਖਾਂ ਵਿਚਕਾਰ ਦੂਜੀ ਲੜਾਈ ਭਾਵ ਕਿ ਦੂਜਾ ਅਗਲੋ ਸਿੱਖ ਯੁੱਧ 1848-49 ਦੇ ਵਿੱਚ। ਗਵਰਨਰ ਜਨਰਲ ਕੌਣ ਸੀ? ਲਾਰਡ ਡਲਹੌਜ਼ੀ। ਪੰਜਾਬ ਦਾ ਮਹਾਰਾਜਾ ਮਹਾਰਾਜ ਦਲੀਪ ਸਿੰਘ। ਚਿਲਿਆਂਵਾਲਾ ਲੜਾਈ 13 ਜਨਵਰੀ 1849। ਹਾਂਜੀ, ਇਹ ਸੀ ਪਾਰਟ ਬੀ ਦੇ ਕੁਸ਼ਚਨ ਆਨਸਰ। ਥੈਂਕਸ।